मिंटू जी, इधर सरकार नूं थोड़ा सुख दा साह आया। किसान आफ्टर ऑल मन ही गए, क्योंकि बीते समय दे विच किसानां वल्लों जिस तरह दे मुजाहरे किए जा रहे सी, भगवंत मान दी आम आदमी पार्टी दी सरकार लई पंजाब दे विच, ओह बहुत वड्डी इक सिरदर्दी बनी हुई सी, एक बहुत वड्डा चैलेंज बनिया होया सी। जी बिल्कुल, अज बाद दोपहर तो ही ये कोशिशां शुरू कीतियां गईयां सन इन्हां वल्लों के मरण वरत तोड़वाया जावे। तां मीटिंग हुई पहला, उस मीटिंग दा कोई सिट्टा नहीं निकलिया, वह बेसिट्टा रही। तो फिर उस तो बाद 2.5 घंटिया की एक मैराथन मीटिंग फिर दोबारा की गई है, क्योंकि डल्लेवाल साहब से बैठे ने मरण वरते, जिहड़े उन्होंने होर साथी सीगे आगू, उन्होंने मीटिंग दे विच शमूलियत की। तो इधरों खेती मंत्री कुलदीप सिंह धालीवाल जिहड़े कि पहला गुजरात दे विच समोसे तलदे रहे, इधर धरने चलते रहे, तो समोसे तलते रहे, हुण फारग होके फ्री होके इधर आए ने, तो उन्होंने मीटिंग लई है। बाद दे विच यानी देर शाम उन्होंने एक निक्की जी बयान दिती आ, छोटी जी, उहदे विच मीडिया नूं कहा कि भाई साडी सहमति बन गई आ, साडी सहमति बन गई आ, ते असीं हुण बाकी तुहानूं जाके सारा विस्थार उथे मौके ते दसांगे। मौके ते किथे? जिथे उथे मरण वरत रख्या होया। वैसे अज 24 नवंबर आ, ते दसदे आ कि 24 नवंबर नूं एक मरण वरत होर भी बड़ा ज्यादा प्रसिद्ध होया सी, संत फतेह सिंह होरां वाला इतफाक देखो। खैर हुण दूजी खबर यह आ रही है कि मामला फिर फस गया थोड़ा जा, मामला इस करके फस गया क्योंकि लिखत दे रूप दे विच चाहुंदे ने किसान के सानू लिखती रूप दे विच भरोसा दिता जाए, कहिंदे कि तुहाडी जबान दा इतबार नहीं किया जा सकता, की करिए। सो सब तो पहला तो सानू लिखत दे विच दिओ, हुण इह लिखत कदों दिंदे आ कदों नहीं दिंदे इहदा पता नहीं है, पर हाल दी घड़ी मीडिया दे विच 11:15 हो गए ने, कोई ऐलान नहीं होया। मतलब कि आम तौर ते आपां देखदे आ ना, जदों मरण वरत तोड़वाया जांदा है जां भुख हड़ताल तोड़वाई जांदी है, तां उह इक रस्म है कि जूस मूंह नूं लाया जांदा है, तां उस मौके ते फिर सारी प्रेस भी हुंदी आ। उह हाले रस्म नहीं निभाई गई, ते इहदा मतलब है कि गल्लबात शायद हाले चल रही आ। दूजे पासे जे तुसीं देखोगे किसानां दी होर भी मंग सीगी ना, कि सीएम साहब ने जिन्हां ने काफी तलखी च बयान दिते सीगे, किसान विरोधी बयान दिते सीगे, धरनियां नूं लैके बयान दिते सीगे, लोकां दी खज्जल खुआरता दे संदर्भ दे विच उन्हां ने काफी गल्लां जिहड़ियां ततियां भी कीतियां सीगियां, तां उह कहिंदे सन कि साडे सीएम साहब साथों माफी मंगन, किसानां दी मंगे भी सीगी। तां इहदे ते जदों किसान आगूआं नूं सवाल कीता गया कि माफी मंग लई है, ਉਹ ਕਹਿੰਦੇ ਕਿ ਹਾਂਜੀ ਜਦੋਂ ਧਾਲੀਵਾਲ ਸਾਹਿਬ ਆ ਗਏ ਤਾਂ ਉਹਨਾਂ ਨੇ ਮਾਫੀ ਮੰਗ ਲਈ, ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਰਕਾਰ ਨੇ ਮਾਫੀ ਮੰਗ ਲਈ। ਇਹ ਵੀ ਹਾਲੇ ਕਹਿ ਲਓ ਕਿ ਅਪੁਸ਼ਟ ਆ, ਪੁਸ਼ਟੀ ਇਹਦੀ ਵੀ ਹੋਣੀ ਬਾਕੀ ਆ ਕਿ ਕੀ ਵਾਕਿਆ ਮਾਫੀ ਮੰਗੀ ਗਈ, ਜਾਂ ਕਿਸਾਨ ਆਗੂ ਜੈਸਾ ਕਹਿ ਰਹੇ ਆ ਕਿ ਉਹ ਬਸ ਆਪਣੇ ਹਿਸਾਬ ਨਾਲ ਕਹਿ ਰਹੇ ਆ, ਕਿ ਦੂਜਿਆਂ ਨੂੰ ਇੱਕ ਵਾਰੀ ਦੱਸ ਦਿੱਤਾ ਜਾਵੇ ਕਿ ਕੱਲ ਨੂੰ ਅਸੀਂ ਝੂਠੇ ਨਾ ਪੈ ਜਾਈਏ ਕਿ ਬਈ ਇਹ ਕਹਿੰਦੇ ਸੀ ਮਾਫੀ ਮੰਗੇ ਤੋਂ ਬਗੈਰ ਅਸੀਂ ਜਾਨ ਨਹੀਂ ਛੱਡਣੀ, ਇਹ ਤਾਂ ਉਦਾਂ ਸਸਤੇ ਦੇ ਵਿੱਚ ਹੀ ਛੱਡ ਚੱਲੇ ਆ। ਸੋ ਲਿਹਾਜ਼ਾ ਹਾਲੇ ਆਖਰੀ ਕਹਿ ਲਓ ਕਿ ਰਸਮ ਹੋਣੀ ਬਾਕੀ ਆ, ਹਾਲੇ ਐਲਾਨ ਹੋਣਾ ਬਾਕੀ ਆ। ਉਦਾਂ ਮੁੱਖ ਮੰਤਰੀ ਤੋਂ ਇਲਾਵਾ ਜੇ ਆਪਾਂ ਦੇਖੀਏ, ਕੋਈ ਵੀ ਮੰਤਰੀ ਆਫਿਸ਼ੀਅਲੀ ਬਿਆਨ ਦਿੰਦਾ ਤਾਂ ਉਹਨੂੰ ਸਰਕਾਰ ਦਾ ਬਿਆਨ ਮੰਨਿਆ ਜਾਂਦਾ, ਤਾਂ ਸਰਕਾਰ ਦੇ ਲਿਹਾਜ਼ ਦੇ ਨਾਲ ਤਾਂ ਕਹਿੰਦੇ ਕਿ ਸਹਿਮਤੀ ਬਣ ਗਈ ਆ। ਬਾਕੀ ਇਹਨਾਂ ਨੂੰ ਚਾਹੀਦਾ ਕਿ ਜਿੱਥੇ ਵੀ ਸਹਿਮਤੀ ਬਣੇ ਤਾਂ ਉੱਥੇ ਘੱਟੋ ਘੱਟ ਠੋਸ ਸਹਿਮਤੀ ਬਣੇ। ਅੱਜ ਤੁਸੀਂ ਇਹਨਾਂ ਨੂੰ ਉਠਾ ਦਿਓ, ਫਿਰ 4 ਦਿਨਾਂ ਨੂੰ ਤੁਸੀਂ ਵਾਅਦਿਆਂ ਤੋਂ ਭੱਜ ਜਾਓ, ਤੁਸੀਂ ਜੋ ਅਮਲ 'ਚ ਲਿਆਉਣੀਆਂ ਨੇ ਚੀਜ਼ਾਂ ਉਹ ਨਾ ਲਿਆ ਪਾਓ, ਇਹ ਫਿਰ ਟਰਾਲੀਆਂ ਭਰ ਕੇ ਆ ਜਾਣਗੇ ਕਿਸਾਨ ਤੇ ਖੱਜਲ ਖੁਆਰਤਾ ਫਿਰ ਹੋਏਗੀ। ਗੱਲ ਓਨੀ ਕੁ ਕਰੋ ਜਿੰਨੀ ਕੁ ਤੁਸੀਂ ਨਿਭਾ ਸਕਦੇ ਹੋ, ਜਿਹਦੇ ਤੇ ਤੁਸੀਂ ਭੁੱਗ ਸਕਦੇ ਹੋ। ਜੇ ਏਦਾਂ ਲੈਂਟਰ ਫੈਂਟਰ ਲਾ ਕੇ ਚੁੱਕੋਗੇ ਤਾਂ ਉਹਨਾਂ ਦੇ ਕਿਹੜਾ ਟਰੈਕਟਰਾਂ 'ਚ ਤੇਲ ਮੁੱਕ ਜਾਣਾ, ਉਹਨਾਂ ਨੇ ਫਿਰ ਸਟੇਅਰਿੰਗ ਘੁਮਾ ਕੇ, ਜਿਵੇਂ ਕਹਿੰਦੇ ਨਾ ਮੈਂ ਆਇਆ ਗੱਡੀ ਮੋੜ ਕੇ, ਮੈਂ ਆਇਆ ਗੱਡੀ ਮੋੜ ਕੇ, ਉਹ ਫਿਰ ਆ ਜਾਣਗੇ ਜੀ। ਮਿੰਟੂ ਜੀ, ਦੱਸਿਓ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕੇਸ ਦਰਜ ਹੋਇਆ, ਕੀ ਕਿਹੜੀਆਂ ਕਿਹੜੇ ਇਸ਼ੂ ਦੇ ਉੱਪਰ ਹੁਣ ਕੇਸ ਦਰਜ ਕੀਤਾ ਗਿਆ ਜੀ? ਹਾਂਜੀ, ਦੇਖੋ ਸ਼ੁਰੂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਮਤਲਬ ਕਿ ਉਹ ਸਮਝਿਆ ਜਾ ਰਿਹਾ ਸੀਗਾ ਕਿ ਵਾਰਸ ਪੰਜਾਬ ਦੇ ਵਾਲੇ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਕੇਸ ਦਰਜ ਹੋ ਗਿਆ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜੇ ਆ ਉਹਨਾਂ ਦੇ ਮੁਕੱਦਮਾ ਦਰਜ ਹੋਇਆ ਵੀ ਨਿਹੰਗ ਸਿੰਘ ਬਾਣੇ 'ਚ ਰਹਿੰਦੇ ਆ ਨੌਜਵਾਨ, ਤੇ ਇਹਨਾਂ ਦਾ ਵੀ ਉਸ ਟਾਈਮ ਨਾਂ ਜਿਹੜਾ ਬੜਾ ਚਰਚਿਤ ਹੋਇਆ ਸੀਗਾ, ਤੁਹਾਨੂੰ ਯਾਦ ਹੋਏਗਾ ਜਦੋਂ ਦਰਬਾਰ ਸਾਹਿਬ ਦੇ ਬਾਹਰੀ ਗਲਿਆਰੇ ਦੇ ਵਿੱਚ ਕੁਛ ਬੁੱਤ ਤੋੜੇ ਗਏ ਸਨ, ਤਾਂ ਉਹ ਤੋਂ ਬਾਅਦ ਦਿੱਲੀ ਦੇ ਵਿੱਚ ਵੀ ਚਲੇ ਗਏ ਸੀ, ਪਰ ਉਹ ਮਾਮਲਾ ਕੁਛ ਹੋਰ ਨਿਕਲਿਆ। ਖੈਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਇਹਨਾਂ ਨੇ ਕਰੜੇ ਹੱਥੀ ਲਿਆ ਸੀ ਇੱਕ ਇੰਟਰਵਿਊ ਦੇ ਵਿੱਚ, ਕਿ ਕਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਜਿਹੜੇ ਆ ਉਹ ਕਈਆਂ ਗੱਲਾਂ ਤੋਂ ਬਾਅਦ ਦੇ ਵਿੱਚ ਫਿਰ ਜਾਂਦੇ ਆ ਸਾਡੇ ਵਰਗਿਆਂ ਨੂੰ ਫਸਾ ਕੇ ਵਗੈਰਾ ਵਗੈਰਾ, ਖਾਸੀਆਂ ਗੱਲਾਂ ਹੋਈਆਂ ਸੀਗੀਆਂ, ਤਾਂ ਕਾਫੀ ਚਰਚਿਤ ਨੇ ਇਹ ਵੀ ਸੋਸ਼ਲ ਮੀਡੀਆ ਤੇ। ਤਾਂ ਇਹਨਾਂ ਤੇ ਮੁਕੱਦਮਾ ਦਰਜ ਹੋਇਆ, ਮੁਕੱਦਮਾ ਦਰਜ ਹੋਇਆ ਜੀ
ਜਿਹੜੇ ਹੈਗੇ ਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਰਾਜਾ ਵੜਿੰਗ ਨੇ ਇਹ ਗੱਲ ਕਹੀ ਸੀਗੀ ਕਿ ਦੇਖੋ ਜੀ ਮੈਨੂੰ ਧਮਕੀ ਦਿੱਤੀ ਜਾ ਰਹੀ ਆ। ਜਦੋਂ ਇਹ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਆ ਗਿਆ ਤਾਂ ਫਿਰ ਇਹ ਅੱਜ ਮਾਮਲਾ ਦਰਜ ਕਰ ਲਿਆ, ਪਰ ਪੁਲਿਸ ਨੇ ਰਾਜਾ ਵੜਿੰਗ ਦੀ ਸ਼ਿਕਾਇਤ ਤੇ ਮਾਮਲਾ ਦਰਜ ਨਹੀਂ ਕੀਤਾ, ਆਪਣੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਵਾ। ਤਾਂ ਇਹਨਾਂ ਨੇ ਆਪਣੀ ਸ਼ਿਕਾਇਤ ਦੇ ਵਿੱਚ ਇਹੋ ਹੀ ਕਿਹਾ ਕਿ ਹੇਟ ਸਪੀਚ ਸੀ, ਕੁਛ ਇਹਨਾਂ ਨੇ ਹਥਿਆਰਾਂ ਦਾ ਜ਼ਿਕਰ ਕੀਤਾ। ਬੇਸਿਕਲੀ ਇੰਟਰਵਿਊ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਇਹ ਤੇ ਸਾਡੇ 12 ਬੋਰ ਵਾਲੇ ਹਥਿਆਰਾਂ ਤੋਂ ਡਰੀ ਜਾਂਦੇ ਆ ਜਾਂ 32 ਬੋਰ ਵਾਲਿਆਂ ਤੋਂ ਡਰੀ ਜਾਂਦੇ ਆ, ਤੇ ਜਿਹੜੇ ਹਾਲੇ ਅਸੀਂ ਰੱਖੇ ਆ ਜਿਹੜੇ ਦਿਖਾਏ ਨੀ, ਜੇ ਕਿਤੇ ਇਹਨਾਂ ਨੂੰ ਦਿਖਾ ਦਿੱਤੇ ਤੇ ਜ਼ਹਿਰ ਖਾ ਕੇ ਮਰ ਜਾਣਗੇ। ਤਾਂ ਇਹ ਉਸ ਸੰਦਰਭ ਚ ਸੀ, ਉਸ ਪਰਪੇਕ ਚ ਸੀ ਜੋ ਮਤਲਬ ਕਿ ਇੱਕ ਤਸਵੀਰ ਟਵੀਟ ਕੀਤੀ ਸੀਗੀ ਰਾਜਾ ਵੜਿੰਗ ਹੋਰਾਂ ਨੇ ਆਪਣੇ ਅਕਾਊਂਟ ਤੋਂ। ਇਹ ਇੱਕ ਤਰ੍ਹਾਂ ਨਾਲ ਦਿਖਾਉਣ ਦਾ ਯਤਨ ਕੀਤਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਵੈਪਨਾਂ ਦੀ ਨੁਮਾਇਸ਼ ਕਰ ਰਹੇ ਆ ਕਿ ਬਈ ਤੁਸੀਂ ਇੱਕ ਪਾਸੇ ਤੇ ਕਾਰਵਾਈ ਕਰ ਰਹੇ ਹੋ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਜੇ ਕਰਦੇ। ਤਾਂ ਇਸ ਚੀਜ਼ ਨੂੰ ਫਿਰ ਇਸ ਗੱਲ ਦੇ ਨਾਲ ਲਿੰਕ ਕੀਤਾ ਗਿਆ ਤੇ ਉਸ ਤੋਂ ਬਾਅਦ ਫਿਰ ਇਹ ਕਾਰਵਾਈ ਜਿਹੜੀ ਆ ਉਹ ਕਰ ਦਿੱਤੀ ਗਈ ਆ। ਠੀਕ ਆ, ਅੰਮ੍ਰਿਤਪਾਲ ਸਿੰਘ ਤੇ ਕਾਰਵਾਈ ਕਰ ਦਿੱਤੀ ਇਹਨਾਂ ਨੇ, ਜੇ ਇਹਨਾਂ ਨੂੰ ਲੱਗਦਾ ਕਿ ਹਾਂ ਕੋਈ ਐਸਾ ਵੈਸਾ ਹੋਇਆ। ਵੈਸੇ ਤੇ ਇਹੋ ਜਿਹੇ ਬਿਆਨ ਤੁਹਾਨੂੰ ਪਤਾ ਰਾਜਨੀਤੀ ਚ ਵੀ ਕਈ ਵਾਰ ਚੱਲਦੇ ਆ, ਕਈ ਵਾਰ ਊਂ ਵੀ ਤਲਖੀ ਚ ਚੱਲਦੇ ਆ, ਪਰ ਕਿਉਂਕਿ ਮਾਹੌਲ ਕੁਛ ਐਸਾ ਵੈਸਾ ਬਣਿਆ ਪਿਆ ਤੁਹਾਨੂੰ ਪਤਾ ਹੀ ਆ। ਪਰ ਇਹਦੇ ਚ ਕੀ ਆ ਕਿ ਗੱਲ ਜਿਹੜੀ ਆ ਕਿ ਹੁਣ ਇੱਕ ਪਾਸੜ ਨਹੀਂ ਹੋਣੀ ਚਾਹੀਦੀ, ਕੱਲ ਨੂੰ ਕੋਈ ਉੱਠ ਕੇ ਦੂਸਰੇ ਭਾਈਚਾਰੇ ਚ ਕੋਈ ਇਸ ਤਰ੍ਹਾਂ ਦੀ ਗੱਲ ਕਰ ਦੇਵੇ ਤੇ ਉਹਨਾਂ ਤੇ ਵੀ ਕਾਰਵਾਈ ਫਿਰ ਸਖ਼ਤ ਕਰੋ ਜੀ। ਹੁਣ ਆਪਾਂ ਇੱਕ ਮਾਮਲਾ ਦੇਖਿਆ, ਜਿਵੇਂ ਮਿਸਾਲ ਦੇ ਤੌਰ ਤੇ ਉਹਦਾ ਜ਼ਿਕਰ ਕਰੀਏ ਤਾਂ ਜਿਸ ਟਾਈਮ ਸੂਰੀ ਦਾ ਕਤਲ ਹੋਇਆ, ਉਸ ਤੋਂ ਬਾਅਦ ਜਿਹੜਾ ਕਤਲ ਕਰਨ ਵਾਲਾ ਮੌਕੇ ਤੇ ਫੜਿਆ ਜਾਂਦਾ, ਪਰ ਦੁਕਾਨ ਦੀ ਭੰਨ ਤੋੜ ਕਰਨ ਵਾਲੇ, ਧਮਕੀਆਂ ਦੇਣ ਵਾਲੇ, ਗਾਲਾਂ ਕੱਢਣ ਵਾਲੇ ਬਹੁਤ ਸਾਰੇ ਸੀਗੇ, ਬਹੁਤ ਸਾਰੇ ਸੀਗੇ। ਤਾਂ ਉਹ ਬੰਦੇ ਤਾਂ ਬਚ ਗਏ ਨਾ, ਕਾਰਵਾਈ ਤਾਂ ਫਿਰ ਉਹਨਾਂ ਤੇ ਵੀ ਹੋਣੀ ਬਣਦੀ ਆ। ਤਾਂ ਕਾਰਵਾਈ ਜੇ ਕਰਨ ਤੁਰੇ ਹੋ ਤਾਂ ਫਿਰ ਬਰੋਬਰ ਰੱਖੀ ਆਓ, ਪੱਖਪਾਤ ਨਾ ਕਰੋ। ਜਦੋਂ ਪੱਖਪਾਤ ਕੀਤਾ ਜਾਂਦਾ ਫਿਰ ਤੁਹਾਨੂੰ ਪਤਾ ਸਾਰਾ ਮਾਮਲਾ ਜਿਹੜਾ ਉਹ ਕਿਤੇ ਨਾ ਕਿਤੇ ਲੀਹੋਂ ਲੱਥ ਜਾਂਦਾ। ਤਾਂ ਇਹ ਹਥਿਆਰਾਂ ਦੇ ਨਾਲ ਹੀ ਜੁੜਿਆ ਮਸਲਾ ਹੈ ਤੇ ਹਥਿਆਰਾਂ ਨਾਲ ਜੁੜੀ ਤੁਹਾਨੂੰ ਪਤਾ ਇਹਨਾਂ ਦੀ ਜਿਹੜੀ ਪਾਲਿਸੀ ਹੈ ਇਸ ਵੇਲੇ ਉਹ ਕਹਿ ਲਓ ਕਿ ਜ਼ੀਰੋ ਟੋਲਰੈਂਸ ਵਾਲੀ ਆ। ਇੱਥੇ ਮਤਲਬ ਕਿ ਤਿੱਤਰ ਮਾਰ, ਕੁੱਕੜ ਮਾਰ, ਕੁਛ ਵੀ ਉਹਨਾਂ ਨੂੰ ਲੱਗ ਗਿਆ ਕਿ ਤੁਸੀਂ ਸੋਸ਼ਲ ਮੀਡੀਆ ਤੇ ਪਾ ਦਿੱਤੀ, ਉਸ ਵੇਲੇ ਚੱਕ ਲੈਂਦੇ ਆ। ਲੋਕ ਲੱਭ ਲੱਭ ਕੇ ਰਿਸ਼ਤੇਦਾਰਾਂ ਨੂੰ ਕਹਿੰਦੇ ਆ ਕਿ ਫਲਾਣਿਆ ਮੈਂ ਤੇਰੀ ਬੰਦੂਕ ਨਾਲ ਜਿਹੜੀ 7 ਕੁ ਸਾਲ ਪਹਿਲਾਂ ਫੋਟੋ ਕਰਾਈ ਸੀ ਨਾ, ਆ ਮੇਰੇ ਹੱਥ ਜੁੜੇ ਵੀਰ ਬਣ ਕੇ ਆਪਣੇ ਅਕਾਊਂਟ ਚੋਂ ਡਿਲੀਟ ਕਰ ਦੇ, ਕਿਤੇ ਰੱਬ ਕਰਕੇ ਸ਼ੇਅਰ ਨਾ ਕਰ ਮਈ ਮੈਂ ਮਰਿਆ ਜਾਊਂਗਾ। ਦੇਖੋ ਹਿਸਾਬ ਲਾ ਲਓ, ਇਹ ਲੋਕਾਂ ਦੇ ਵਿੱਚ ਐਸਾ ਵੀ ਭੈ ਹੈਗਾ ਆ ਕਿ ਬਈ, ਕਿਉਂਕਿ ਇਹ ਨਾਲ ਦੀ ਨਾਲ ਮੁਕੱਦਮਾ ਦਰਜ ਕਰ ਰਹੇ ਆ। ਅੱਜ ਮੈਨੂੰ ਲੱਗਦਾ ਕਿ ਇੱਕ ਮੁਕੱਦਮਾ ਹੋਰ ਵੀ ਠੀਕਰੀਵਾਲ, ਜਿਹੜੇ ਸੁਰਿੰਦਰ ਸਿੰਘ ਠੀਕਰੀਵਾਲ, ਉਹਨਾਂ ਤੇ ਵੀ ਦਰਜ ਹੋਇਆ। ਇਸ ਤੋਂ ਇਲਾਵਾ ਹੋਰ ਵੀ ਮੁਕੱਦਮੇ ਜਿਹੜੇ ਬਹੁਤ ਸਾਰੇ ਦਰਜ ਹੋ ਰਹੇ ਆ ਧੜਾ ਧੜ। ਮਿੰਟੂ ਜੀ, ਲਾਰੈਂਸ ਬਿਸ਼ਨੋਈ ਦੇ ਉੱਪਰ ਜਿਹੜਾ ਅਨਲੋਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਵਾਲਾ ਐਕਟ ਆ, ਉਹ ਹੁਣ ਠੋਕ ਦਿੱਤਾ ਗਿਆ। ਬੜਾ ਸਖ਼ਤ ਐਕਟ ਆ ਇਹ, ਤੇ 4.5 ਮਹੀਨਿਆਂ ਬਾਅਦ ਹੁਣ ਬਿਸ਼ਨੋਈ ਦੀ ਦਿੱਲੀ ਨੂੰ ਵਾਪਸੀ ਹੋ ਗਈ ਹੈ ਜੀ, ਉੱਧਰ ਦੀ ਦਿੱਲੀ ਦੀ ਜੇਲ੍ਹ 'ਚ ਭੇਜਤਾ। ਨਹੀਂ, ਜੇਲ੍ਹ 'ਚ ਨਹੀਂ ਜਾਏਗਾ ਵਿਜੇ ਜੀ, ਇਹ ਸਭ ਤੋਂ ਪਹਿਲਾਂ ਤਾਂ ਲਾਰੈਂਸ ਜਾਏਗਾ ਪੁਲਿਸ ਕਸਟਡੀ ਦੇ ਵਿੱਚ, ਕਿਉਂਕਿ ਪੁਲਿਸ ਕਸਟਡੀ ਲੈ ਕੇ ਚੱਲੀ ਹੈ ਨਾ। ਪੁਲਿਸ ਕਸਟਡੀ ਲੈਣ ਤੋਂ ਬਾਅਦ ਫਿਰ ਰਿਮਾਂਡ ਤੇ ਲੈ ਕੇ ਜਾਏਗੀ। ਰਿਮਾਂਡ ਆ 10 ਦਿਨ ਦਾ ਰਿਮਾਂਡ ਆ, ਤੇ ਜਦੋਂ ਰਿਮਾਂਡ ਖਤਮ ਹੋ ਜਾਏਗਾ, ਫਰਜ਼ ਕਰੋ ਕੋਈ ਗਾਂਹ ਅੱਗੇ ਰਿਮਾਂਡ ਨਹੀਂ ਲੈਂਦੇ, ਤਾਂ ਉਸ ਤੋਂ ਬਾਅਦ ਫਿਰ ਇਹਨੂੰ ਜੁਡੀਸ਼ੀਅਲ ਕਰ ਦਿੱਤਾ ਜਾਏਗਾ। ਤਾਂ ਜੁਡੀਸ਼ੀਅਲ ਦੇ ਵਿੱਚ ਫਿਰ ਇਹ ਚਲੇ ਜਾਏਗਾ ਜੇਲ੍ਹ ਦੇ ਵਿੱਚ। ਤੋਂ ਹਾਲ ਦੀ ਘੜੀ ਇਹ ਇੱਥੇ ਹੀ ਹੈ, ਮਤਲਬ ਕਿ ਪੁਲਿਸ ਦੀ ਕਸਟਡੀ 'ਚ, ਪੰਜਾਬ 'ਚ ਨਹੀਂ ਹੈ, ਪੰਜਾਬ 'ਚੋਂ ਲੈ ਗਏ, ਕਿਉਂਕਿ ਕੱਲ੍ਹ ਦੇਰ ਸ਼ਾਮੀ ਜਦੋਂ ਆਪਾਂ ਕੱਲ੍ਹ ਇਸ ਵੇਲੇ ਪ੍ਰੋਗਰਾਮ ਕੀਤਾ ਸੀਗਾ ਤਾਂ ਉਸ ਵੇਲੇ ਇੱਥੇ ਇੰਡੀਆ ਦੇ ਵਿੱਚ ਇਹ ਚਰਚਾ ਸੀ ਕਿ ਦਿੱਲੀ ਖੜਿਆ ਜਾ ਸਕਦਾ ਆ, ਪਰ ਬਾਅਦ ਦੇ ਵਿੱਚ ਇਸ ਗੱਲ ਦੀ ਪੁਸ਼ਟੀ ਹੋ ਗਈ, ਜਿਵੇਂ ਤੁਸੀਂ ਕਿਹਾ ਕਿ UAPA ਇਹਦੇ ਤੇ ਲਾ ਦਿੱਤਾ ਗਿਆ। ਤੁਸੀਂ ਕਾਨੂੰਨ ਦੀ ਗੱਲ ਕੀਤੀ ਆ, ਉਹਦੇ ਤੇ ਥੋੜੀ ਆਪਾਂ ਗੱਲ ਕਰ ਲੈਂਦੇ ਆ। UAPA ਵਾਕਿਆ ਹੀ ਬਹੁਤ ਜ਼ਬਰਦਸਤ ਕਾਨੂੰਨ ਆ। ਜ਼ਬਰਦਸਤ ਕਾਨੂੰਨ ਇਹ ਹੋ ਕਿ ਜਿਹਦੇ ਤੇ ਲਾਗੂ ਹੋ ਗਿਆ ਫਿਰ ਉਹ ਨਹੀਂ ਉੱਠਦਾ, ਕਿਉਂਕਿ ਇਹਦੇ 'ਚ ਵੈਸੇ ਤੇ ਕਾਨੂੰਨ 1967 ਦਾ ਹੈ, ਅਮੈਂਡਮੈਂਟ ਇਹਦੇ 'ਚ ਲਿਆ ਕੇ ਇਹਨੂੰ ਬਹੁਤ ਜ਼ਿਆਦਾ ਕਰੜਾ ਕਰ ਦਿੱਤਾ ਸੀਗਾ। ਇਹਦੇ ਵਿੱਚ ਹੁਣ ਇਸ ਤਰ੍ਹਾਂ ਦਾ ਪ੍ਰਬੰਧ ਆ ਕਿ ਜਿੱਦਾਂ ਲਾ ਲਓ ਕਿ UAPA ਦੇ ਤਹਿਤ ਕਿਸੇ ਵੀ ਵਿਅਕਤੀ ਨੂੰ ਅੱਤਵਾਦੀ ਘੋਸ਼ਿਤ ਕੀਤਾ ਜਾ ਸਕਦਾ, ਲਾਣਿਆ ਜਾ ਸਕਦਾ। ਜਿਵੇਂ ਆਪਾਂ ਅੱਗੇ ਦੇਖੀਏ ਤਾਂ ਪੁਰਾਣੇ ਕਾਨੂੰਨ ਦੇ ਮੁਤਾਬਕ ਕਿ ਜਦੋਂ ਤੱਕ ਕਿਸੇ ਜਥੇਬੰਦੀ ਦੇ ਨਾਲ ਨਹੀਂ ਸੀ ਜੁੜਿਆ ਹੁੰਦਾ ਕੋਈ ਬੰਦਾ, ਉਦੋਂ ਤੱਕ ਨਹੀਂ, ਜਦੋਂ ਤੱਕ ਕਿਸੇ ਮਤਲਬ ਕਿ ਇਸ ਤਰ੍ਹਾਂ ਦੇ ਸੰਗਠਨ ਨਾਲ ਨਹੀਂ ਜੁੜਦਾ ਜੋ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਿਲ ਆ, ਤਦ ਤੱਕ ਉਹ ਅੱਤਵਾਦੀ ਨਹੀਂ ਸੀ ਐਲਾਨਿਆ ਜਾਂਦਾ। ਇੱਥੇ ਕੀ ਆ, ਇੱਥੇ ਸਿੰਗਲ ਬੰਦੇ ਨੂੰ ਵੀ ਅੱਤਵਾਦੀ ਐਲਾਨਿਆ ਜਾ ਸਕਦਾ। UAPA ਦਾ ਸਭ ਤੋਂ ਕਹਿ ਲਓ ਕਿ ਇਹ ਇੱਕ ਕਰੜਾ ਪੱਖ ਆ। ਦੂਸਰਾ ਇਹ ਆ ਕਿ ਜੇਕਰ ਕੋਈ ਵੀ ਵਿਅਕਤੀ ਆਪਣੇ ਨਾਂ ਨਾਲ ਉਹ ਅੱਤਵਾਦੀ ਦਾ ਟੈਗ ਹਟਵਾਉਣਾ ਚਾਹੁੰਦਾ ਤਾਂ ਉਹਦੇ ਲਈ ਕੋਰਟ ਨਹੀਂ ਜਾ ਸਕਦਾ ਉਹ ਬੰਦਾ।
कोर्ट नहीं जाएगा, कोर्ट की बजाए वह सरकार की बनाई रिव्यू कमेटी को जा सकता। देखो मतलब कि एडा तगड़ा कानून है कि तुसी मान लो जे कि एक वेले कोई भी बंदा चाहे कि हाँ मैं आपके नाम के नालों ये चीज हटवानी है तो मेरे नाल धक्का हो गया, तो सरकार की जी रिव्यू कमेटी वो जाओ, कोर्ट नहीं जाया जाएगा। फिर इसके अलावा सैक्शन ए 43D है, उपबंध दो है, वो तहत गिरफ्तार किए व्यक्ति पुलिस दुगने समय तक कस्टडी च रख सकती है। इस कानून तहत 30 दिन की पुलिस कस्टडी मिल सकती है, हिसाब ला लो 30 दिन की पुलिस कस्टडी रख सकते हैं। अजिहे केसा च न्यायिक हिरासत जी 90 दिन की हो सकती है, मतलब कि जेल के जे करना तो 90 दिन आम तौर पर 14 दिन की तरीक होती है शुरू के इस मतलब के आप कानून दे, देखिए होर भी कुछ पहलू जड़े आ वो यह आ कि जिवें हुण लेखक आ कुछ लैफ्टिस्ट आ एक्टिविस्ट आ वकील इन्हां सारिआं ते लाया गया इंडिया दे विच तां बहुत लंबे समय वास्ते उन्हां नूं जेल च जाना पिया। सो तुसीं कानून की गल की, मैं थोड़ा जिहा जिन्ना कु मैनूं याद सीगा मूँह जबानी वो तुहानूं दस्सिया कि बहुत ज्यादा सख्त कानून आ। तां इहदा मतलब यह आ कि केंद्र सरकार शायद सोच रही है कि एक तो यह कि इहो जे NIA वाले मामले जिहड़े आ वो यह आ कि जदों एक कस्टडी च लै ले जाणगे तां फिर दिल्ली या मतलब कि अपनी निगरानी च रखे जा सकते, हुण किवें रखदे हो तां एक वड्डा सवाल है। दूजी गल यह कि इन्हां सारिआं नूं मतलब कि जोड़ दिता जाएगा अतवादी कनैक्शन के नाल, जिवें कि हुण जे तुसीं देखोगे तां कल्ला इन्हां दा ग्रुप ही नहीं, ये नहीं जिहड़ा इन्हां दा ओपोजिट ग्रुप है उन्हां भी UFPA के तहत ही नामजद किया NIA ने, NIA ने उन्होंने भी नामजद कर रखे है। तो यह मतलब यह है कि सख्ताई कर रहे हैं शायद यही सोच के कि हाँ इन्हों केसा के चलद इन्हों लंबे समय वास्ते जेल च रहना पेगा रख्या जा सकता है, तो वो की है कि शायद इन्हों घटनावान कोई नत्थ पै जाए जी। मिंटू जी विजिलेंस ते पनसप वाले आमो सामने होए ने, कोई मेरे ख्याल पैसों के गबन के चक्कर दे विच पनसप दे किसी अधिकारी नू काबू किया विजिलेंस ने? हाँ जी देखो वो 5 करोड़ का मसला सीगा, 5 करोड़ का 43 करोड़ रुपया उन्हें जमा कराना सीगा, 38 करवाया, 5 कहिंदा कि यार कोई गल नहीं थोड़ा इधर उधर हो जाता है इन्ने पैसों का की है। तो यह हुण जदों मामला आया तो पनसप यह अपनी सारिया खरीद एजेंसियां है ये याद रखियो जी आप प्रक्योर करके दें ना फसलों की प्रक्योरमेंट जिनी भी सारी होंगी है तो वह सारा काम करने वाले जेडे एजेंसियों के नाम जिम्मे पनसप है मार्कफेड है पनग्रेन है वेयर हाउस है ये सारे मतलब कि हूँ अज की तरीक चीज कह लो कि आए ने विजिलेंस के उल्ट विजिलेंस के उल्ट इस करके आए ने यह कहें कि भाई जो भी हो रहा है जो भी किया जा रहा है ये धक्का है मतलब कि विजिलेंस जी गलत चल रही है। वैसे पहला मौका नहीं है जे आप देखिए आ हाल के एक मिसाल ले सकते हैं कान सिंह पन्नू हो रही है जेडे पता ही है जिन्हों की बहुत वड्डी मिसाल दी जाती सी तो की होया उन्हों की ईमानदारी की तुम पता ही है कि कैसी वाट लगी तो उन्होंने ईमानदारी सारी दाते लग गई। उन्होंने भी कहना यही सी उन्होंने पिछले दिन लैटर लिखा कि देखो गल यह आ कि एक ऑफिस ही दूसरे ऑफिस के नाल अड्डा ला रहा है मतलब कि धक्का कर रहा है ऑफिस की कह रहे थे कि विजिलेंस साडे डिपार्टमेंट के नाल लागतबाजी कर रहा है। थोड़े दिन पहला एक मिसाल असी वेखी सी तो हुण थोड़े दिन बाद इस तरह की मिसाल हुण फिर साढ़े सामने आ कि जिथे खरीद एजेंसियां वालों हड़ताल का ऐलान कर दिता गया तो उन्हां दा मनना यही है कि भाई बहुत हद तक विजिलेंस जिहड़ी अगे वध रही है ते होर भी अधिकारियां कर्मचारियों नू डर लग रहा कि कितने कार्रवाई ना पै जाए क्योंकि तुहानू पता ही है BFSC 2 फड़े गए सीगे एक BBC उहदे च एक बीबा राणा सीगा दोनों ते दोष आ कि ना सिर्फ इन्होंने रिश्वत लई तेलू राम तो बल्कि भारत भूषण आशु वास्ते यह प्रोग्राम भी करवाते रहे इस तो भी अगे जाके कि जी जिमनी चोन सी मुलापुर वाली कि उहदे विच फंड भी इकट्ठा किया इन्होंने इस तरह के दोष लगे सीगे। देखो गल यह कि जेड़ा तो कोई बंदा इस तरह का है कोई चोरी चकारी च शामिल आ कोई हेराफेरी च शामिल आ तो भाई उन्होंने भुगतन दो जे तुहाडे चो कोई बंदा इहोजे काम दे विच शामिल ही नहीं है तो फिर डर कहदा आ जी। आप देखा ना पटवारियों वाले मामले च भी एक बड़ा वड्डा विवाद पैदा हो गया सीगा तो पटवारी कहते धक्का पर लोग कहते नहीं पर उस तो बाद कुछ पटवारी जेड़े फड़े भी गए तो कहने का मतलब यह है कि तुहानू अपने कानून ते भरोसा रखना चाहिए। देखो अगे की बनता
ਤੁਸੀਂ ਕਹਿ ਦਿਓ ਕਿ ਹਾਂ ਬਾਈ ਜੇ ਤੂੰ ਮਤਲਬ ਕਿ ਦੋਸ਼ੀ ਨਹੀਂ ਹੈ ਤਾਂ ਅਸੀਂ ਤੇਰੇ ਨਾਲ ਜ਼ਰੂਰ ਖੜੇ ਹਾਂ, ਪਰ ਟ੍ਰਾਇਲ ਜਾਂ ਜੋ ਵੀ ਇਨਵੈਸਟੀਗੇਸ਼ਨ ਉਹ ਤਾਂ ਫੇਸ ਕਰੋ ਨਾ। ਆਹ ਜਿਹੜਾ ਹੜਤਾਲ ਵਾਲਾ ਇਹ ਤਾਂ ਇੱਕ ਤਰ੍ਹਾਂ ਨਾਲ ਸਿੱਧਾ ਦਾਬਾ ਹੈ ਕਿ ਬਾਈ ਹੁਣ ਇੱਥੇ ਰੋਕ ਦਿਓ, ਬਸ ਬਸ ਔਰ ਨਹੀਂ ਹੋਰ ਨਹੀਂ ਹੈ, ਬਸ ਇੱਥੇ ਬ੍ਰੇਕ ਲਾ ਦਿਓ, ਖਿੱਚ ਕੇ ਹੈ ਬ੍ਰੇਕ ਲਾ ਦਿਓ। ਐਸਾ ਨਹੀਂ ਹੈ ਕਿ ਜੇ ਕੋਈ ਚੋਰ ਆ ਉਹਦਾ ਸਾਥ ਤੁਹਾਨੂੰ ਦੇਣਾ ਨਹੀਂ ਚਾਹੀਦਾ, ਸਗੋਂ ਇਹ ਕਹਿਣਾ ਚਾਹੀਦਾ ਕਿ ਇਸ ਨੂੰ ਠੋਕੋ ਤਾਂ ਕਿ ਤੁਹਾਡੇ ਮਹਿਕਮੇ ਦੀਆਂ ਜੋ ਬਲੈਕ ਸ਼ੀਪਸ ਨੇ ਉਹ ਸਾਫ਼ ਹੋ ਸਕਣ। ਸੋ ਦੇਖਦੇ ਹਾਂ ਇਹ ਹੜਤਾਲ ਜਿਹੜੀ ਉਹ ਛੇਤੀ ਖਤਮ ਹੋ ਜਾਏਗੀ ਕਿ ਜਾਂ ਅੱਗੇ ਚੱਲੇਗੀ। ਵੈਸੇ ਗੱਲ ਯਾਦ ਆ ਗਈ ਕਿ ਤੁਸੀਂ ਦੇਖਿਆ ਹੋਣਾ ਸੁੰਦਰ ਸ਼ਾਮ ਅਰੋੜਾ ਵਾਲਾ ਪਲਾਟ ਘੁਟਾਲਾ, ਉਹਦੇ ਵਿੱਚ ਵੀ ਇੱਕ ਮਹੱਤਵਪੂਰਨ ਫਾਈਲ ਹੀ ਗਾਇਬ ਹੋ ਗਈ ਅਸ਼ਨ ਦਾ, ਸੋਰੀ ਵਿਜੇ ਜੀ, ਉਹਦੇ ਵਿੱਚ ਕੀ ਹੋਇਆ ਕਿ ਇੱਕ ਜਿਹੜੀ ਫਾਈਲ ਗਾਇਬ ਹੋਈ ਆ ਉਹਦੇ ਚ ਸਾਰਾ ਕੁਛ ਹੈਗਾ ਸੀ ਇਹਨਾਂ ਦਾ ਸਾਰਾ, ਮਤਲਬ ਕਿ ਕੱਚਾ ਚਿੱਠਾ। ਹੁਣ ਤੁਸੀਂ ਮੈਨੂੰ ਦੱਸੋ ਕਿ ਜੇ ਮੰਨ ਲਓ ਫਾਈਲ ਗਾਇਬ ਹੋਈ ਹੈ ਤਾਂ ਫਾਈਲ ਗਾਇਬ ਜਿਹੜੀ ਮਹਿਕਮੇ ਚ ਕੀਤੀ ਹੋਏਗੀ ਕਿਸੇ ਨੇ ਰਲ ਮਿਲ ਕੇ ਕੀਤੀ ਹੋਏਗੀ, ਤੇ ਜੇ ਕੋਈ ਉਹਦੇ ਚ ਸ਼ਾਮਿਲ ਹੀ ਨਹੀਂ ਹੈਗਾ, ਜੇ ਕੋਈ ਚੋਰ ਹੀ ਨਹੀਂ ਹੈਗਾ ਤੇ ਫਿਰ ਚੋਰ ਦਾ ਸਾਥ ਕਿਉਂ ਦਊਗਾ, ਉਹਦੀ ਫਾਈਲ ਕਿਉਂ ਗਾਇਬ ਕਰੂਗਾ। ਬਿਲਕੁਲ ਮਿੰਟੂ ਜੀ, ਇੱਕ ਇਹ ਦੱਸਿਓ ਕਿ ਮਾਨ ਸਰਕਾਰ ਦਾ ਕਿਹੜਾ ਫੈਸਲਾ ਜਿਸ ਨੂੰ ਅਦਾਲਤੀ ਝਟਕਾ ਲੱਗਾ ਜੀ? ਦੇਖੋ ਵੈਸੇ ਇਹਨਾਂ ਨੂੰ ਤਾਂ ਝਟਕੇ ਲੱਗਦੇ ਹੀ ਰਹਿੰਦੇ ਆ, ਤੁਹਾਨੂੰ ਪਤਾ ਹੀ ਹੈ ਜੀ। ਗੱਲ ਇਹ ਆ ਕਿ ਇਹਨਾਂ ਨੇ ਇੱਕ ਪਿੱਛੇ ਜੇ ਸਕੀਮ ਲਿਆਂਦੀ ਸੀਗੀ ਜਿਹਦੇ ਵਿੱਚ ਕਿਹਾ ਸੀਗਾ ਕਿ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ ਉਹਦਾ ਮਾਲਕਾਨਾ ਹੱਕ ਚਲਾ ਜਾਊਗਾ ਪੰਚਾਇਤਾਂ ਦੇ ਕੋਲ, ਫਿਰ ਉਹਨੂੰ ਚੈਲੰਜ ਕੀਤਾ ਗਿਆ ਸੀਗਾ ਤਾਂ ਉਹਦੇ ਵਿੱਚ ਸਟੇ ਹੋ ਗਿਆ। ਮਤਲਬ ਕਿ ਇਹਨਾਂ ਨੇ ਜਿਵੇਂ ਚੇਤਾਵਨੀ ਦਿੱਤੀ ਸੀਗੀ, ਸ਼ਾਇਦ ਆਪਾਂ ਇੱਕ ਦਿਨ ਪ੍ਰੋਗਰਾਮ ਦੇ ਵਿੱਚ ਗੱਲ ਵੀ ਕੀਤੀ ਸੀਗੀ ਕਿ ਜਿਸ ਤਰ੍ਹਾਂ ਇਹ ਚੱਲ ਰਹੇ ਨੇ ਸ਼ਾਇਦ ਹੋ ਸਕਦਾ ਕਿ ਇੱਥੇ ਵੀ ਇਹਨਾਂ ਨੂੰ ਥੋੜਾ ਜਿਹਾ ਦਿੱਕਤ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਉਹਦੇ ਵਿੱਚ ਹੁਣ ਜੇ ਤੁਸੀਂ ਦੇਖੋਗੇ ਜਿਵੇਂ ਕੁਛ ਸ਼ਾਮਲਾਤ ਜ਼ਮੀਨਾਂ ਨੇ ਉਹ ਬਹੁਤ ਲੰਬੇ ਸਮੇਂ ਤੋਂ ਕਬਜ਼ਿਆਂ ਨੇ, ਤਾਂ ਉਹਦੇ ਉੱਤੇ ਕਿਸੇ ਤੇ ਫਾਰਮ ਹਾਊਸ ਆ, ਕਿਤੇ ਡੇਰੀ ਫਾਰਮ ਆ, ਬਥੇਰਾ ਕੁਛ ਆ, ਮਤਲਬ ਕਿ ਜਿਹੜੀ ਕੰਸਟਰਕਸ਼ਨ ਹੋਈ ਆ ਉਹਦੀ ਕਈ 100 ਕਰੋੜ ਜਾਂ ਕਈ 1000 ਕਰੋੜ ਕੀਮਤ ਹੋਏਗੀ ਓਵਰਆਲ, ਤੇ ਉਹ ਬਾਈ ਕਿੱਧਰ ਜਾਏ, ਵੱਡਾ ਸਵਾਲ ਇਹ ਸੀਗਾ। ਤਾਂ ਇਹ ਮਾਮਲਾ ਪਹਿਲਾਂ ਹਰਿਆਣੇ ਦੇ ਵਿੱਚ ਇਸੇ ਤਰ੍ਹਾਂ ਵਾਪਰਿਆ ਸੀਗਾ, ਤਾਂ ਉਸੇ ਹੀ ਹਵਾਲੇ ਦੇ ਨਾਲ ਜਾ ਕੇ ਜਦੋਂ ਪਟੀਸ਼ਨ ਪਾਈ ਗਈ ਆ ਤਾਂ ਇੱਕ ਵਾਰੀ ਸਟੇ ਕਰ ਦਿੱਤਾ ਗਿਆ। ਸਟੇ ਦਾ ਮਤਲਬ ਇਹ ਆ ਕਿ ਇੱਕ ਗਰਾਊਂਡ ਦਿੱਤਾ ਗਿਆ, ਸ਼ਾਮਲਾਟ ਜਿਹੜੀ ਜ਼ਮੀਨ ਆ ਜਾਂ ਕਹਿ ਲਓ ਕਿ ਜਿਹੜੀ ਜੁਮਲਾ ਸਾਂਝੀ ਮਾਲਕੀਅਤ ਦਾ ਜਿਹੜਾ ਮਾਮਲਾ ਹੁੰਦਾ ਕਿ ਇਹਨੂੰ ਕਦੇ ਨਾ ਤਾਂ ਵੰਡਿਆ ਜਾ ਸਕਦਾ ਤੇ ਨਾ ਹੀ ਇਹਦੀ ਮਤਲਬ ਕਿ ਜ਼ਮੀਨ ਦੀ ਕੋਈ ਹਿੱਸੇਦਾਰੀ ਜਿਹੜੀ ਆ ਉਹ ਟ੍ਰਾਂਸਫਰ ਕੀਤੀ ਜਾ ਸਕਦੀ ਆ। ਮਤਲਬ ਕਿ ਗਰਾਊਂਡ ਹੀ ਕਾਫੀ ਠੋਸ ਹੈ। ਸੋ ਇਸ ਕਰਕੇ ਇੱਕ ਵਾਰੀ ਇਹਨਾਂ ਦੇ ਫੈਸਲੇ ਨੂੰ ਰੋਕ ਦਿੱਤਾ ਤੇ ਮੈਨੂੰ ਲੱਗਦਾ ਕਿ ਯੂ ਟਰਨ ਇਸ ਮਾਮਲੇ 'ਚ ਵੀ ਵੱਜੇਗਾ, ਕਿਉਂਕਿ ਅੱਗੇ ਵੀ ਬਥੇਰੀਆਂ ਇਹਨਾਂ ਨੇ ਜਿਹੜੀਆਂ ਮਤਲਬ ਕਿ ਇਸ ਤਰ੍ਹਾਂ ਦੀਆਂ ਬਦਲੀਆਂ ਕੀਤੀਆਂ, ਕੁਛ ਲਿਆਏ ਇਹ ਕਾਨੂੰਨ, ਤਾਂ ਬਾਅਦ ਦੇ ਵਿੱਚ ਹੋਇਆ ਕਿ ਜਿਵੇਂ ਹੀ ਉਹ ਹਾਈ ਕੋਰਟ 'ਚ ਗਏ ਤਾਂ ਇਹਨਾਂ ਨੂੰ ਥੋੜਾ ਜਿਹਾ ਪਿੱਛੇ ਹਟਣਾ ਪਿਆ ਸੀਗਾ। ਤਾਂ ਇਸ ਮਾਮਲੇ ਦੇ ਵਿੱਚ ਵੀ ਹੋ ਸਕਦਾ ਕਿ ਮਾਨ ਸਰਕਾਰ ਜਿਹੜੀ ਆ ਉਹ ਪਿੱਛੇ ਹਟਦੀ ਨਜ਼ਰ ਆਵੇ, ਨਹੀਂ ਤਾਂ ਫਿਰ ਇੱਕ ਲੰਬੀ ਕਾਨੂੰਨੀ ਲੜਾਈ ਜਿਹੜੀ ਆ ਉਹ ਉੱਥੇ ਸਾਨੂੰ ਲੜਦਿਆਂ ਨੂੰ ਇਹਨਾਂ ਨੂੰ ਵੇਖਣੀ ਪਵੇਗੀ। ਮਿੰਟੂ ਜੀ, ਇੱਕ ਇਹ ਦੱਸਿਓ ਕਿਹੜਾ ਏਅਰਪੋਰਟ ਹੈ ਜਿੱਥੇ ਵਿਦੇਸ਼ੀ ਔਰਤਾਂ ਨੂੰ ਕਾਬੂ ਕੀਤਾ ਗਿਆ ਜਿਹੜੀ ਕੋਕੇਨ ਲੈ ਕੇ ਆ ਰਹੇ ਸੀ? ਕਹਿੰਦੇ ਵੀ ਦਾਰੂ ਦੀਆਂ ਬੋਤਲਾਂ ਦੇ ਵਿੱਚ ਇਹ ਕੋਕੇਨ ਮਿਕਸ ਕੀਤੀ ਹੋਈ ਸੀ। ਹਾਂਜੀ, ਦੇਖੋ ਇਹ ਵਾਕਿਆ ਹੀ ਅਜੀਬੋ ਗਰੀਬ ਜਿਹਾ ਮਾਮਲਾ ਹੈ ਕਿ ਜਿਹੜੀ ਕੋਕੀਨ ਹੈ ਉਹ ਵੀ ਦਾਰੂ ਚ ਭਿੱਜ ਕੇ ਆਉਣ ਲੱਗ ਪਈ ਹੈ, ਬਣੇਗਾ ਕੀ? ਤਾਂ ਇਹ 2 ਕਿਲੋ ਦੇ ਕਰੀਬ ਦੱਸੀ ਦੀ ਹੈ ਜਿਹੜੀਆਂ 2 ਬੋਤਲਾਂ ਸੀਗੀਆਂ, ਤਾਂ ਇਹਦੀ ਕੀਮਤ ਜਿਹੜੀ ਆ ਉਹ 20 ਕਰੋੜ ਰੁਪਏ ਬਣਦੀ ਹੈ। ਅੱਛਾ ਜੀ, ਹੁਣ ਇਹਦੀ ਵੈਸੇ ਮਿਕਦਾਰ ਤਾਂ ਪਤਾ ਨੀ ਕਿੱਦਾਂ ਇਹਨਾਂ ਨੇ ਵੇਖੀ ਹੋਏਗੀ ਮਾਪੀ ਹੋਏਗੀ, ਪਰ 20 ਕਰੋੜ ਇਹਦੀ ਅੰਦਾਜ਼ਨ ਕੀਮਤ ਦੱਸੀ ਜਾ ਰਹੀ ਹੈ। DRI ਜਿਹਨੂੰ ਆਪਾਂ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ ਕਹਿੰਦੇ ਹਾਂ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ ਕਿ ਇਹ 2 ਜਿਹੜੀਆਂ ਵਿਦੇਸ਼ੀ ਔਰਤਾਂ ਸੀਗੀਆਂ ਇਹਨਾਂ ਤੋਂ ਇਹ ਸਾਰੀ ਬਰਾਮਦਗੀ ਹੋਈ ਆ। ਤੇ ਇਹ ਜਦੋਂ ਆ ਰਹੀਆਂ ਸੀਗੀਆਂ ਤਾਂ ਇਹਨਾਂ ਦਾ ਜਿਹੜਾ ਬੈਗੇਜ ਚੈੱਕ ਕੀਤਾ ਗਿਆ ਤਾਂ ਉਹਦੇ ਵਿੱਚੋਂ ਇਹ 2 ਬੋਤਲਾਂ ਜਿਹੜੀਆਂ ਬਰਾਮਦ ਹੋਈਆਂ ਜਿਹੜੀਆਂ ਕਿ ਕੋਕੀਨ ਦੇ ਨਾਲ ਕਹਿ ਲਓ ਕਿ ਭੂਰ ਸੀਗੀਆਂ, ਪੂਰੀਆਂ ਭਰਪੂਰ ਸੀ, ਜਾਨੀ ਭੂਰ ਪਾਉਣ ਵਾਲੀਆਂ ਸੀਗੀਆਂ। ਤਾਂ ਕੋਕੀਨ ਹੁਣ ਇਹ ਵੈਸੇ ਤੇ ਇੱਕ ਤਾਂ ਬੀਬੀ ਜਿਹੜੀ ਆ ਉਹ ਸਾਊਥ ਅਫਰੀਕਾ ਦੀ ਆ, ਇੱਕ ਕਿਸੇ ਹੋਰ ਦੇਸ਼ ਦੀ ਆ ਸ਼ਾਇਦ, ਤੇ ਇਹਨਾਂ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਮਤਲਬ ਕਿ ਅਫਰੀਕੀ ਮੂਲ ਦੇ ਕਹਿ ਸਕਦੇ ਆ ਕਿ ਦੋਨੇ ਹੀ ਜਿਹੜੇ ਦੋਸ਼ੀ ਆ ਉਹ ਹੈਗੇ ਆ। ਤਾਂ ਦੂਸਰੇ ਪਾਸੇ ਜੇ ਤੁਸੀਂ ਦੇਖੋਗੇ ਇਹ ਹਵਾਈ ਅੱਡਾ ਜਿਹੜਾ ਛਤਰਪਤੀ ਹਾਂਜੀ ਸ਼ਿਵਾਜੀ ਬੰਬੇ ਵਾਲਾ ਏਅਰਪੋਰਟ ਆ, ਉਹ ਮਾਮਲਾ ਉੱਥੋਂ ਦਾ। ਪਰ ਇੰਟਰਸਟਿੰਗ ਗੱਲ ਹੈ ਕਿ 1 ਦਿਨ ਪਹਿਲਾਂ ਕਿ 2 ਦਿਨ ਪਹਿਲਾਂ ਇੱਥੇ ਇੱਕ ਮਾਮਲਾ ਹੋਰ ਹੋਇਆ, ਇੱਥੋਂ 3 ਕਿਲੋ ਦੇ ਕਰੀਬ ਜਿਹੜੀ ਆ ਉਹ ਕੋਕੀਨ ਬਰਾਮਦ ਹੁੰਦੀ ਹੈ ਮਾਮਲਾ ਲੋ, ਪਰ ਇੱਥੇ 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 ਵੀ ਉਹਦੀ ਕੀਮਤ ਜਿਹੜੀ 20 ਕਰੋੜ ਦੱਸੀ ਜਾ ਰਹੀ ਹੈ, ਇਹਦਾ ਮਤਲਬ ਕਿ ਇਹਦੀ ਮਿਕਦਾਰ ਫਿਰ ਇੰਨੀ ਗਿਣੀ ਗਈ ਹੋਵੇ ਜੀ।
जी एक पॉइंट है, क्योंकि इतने 2.8 KG नू कह रहे हैं कि 20 करोड़ की एक दिन पहला ही, शायद एक दिन पहला भी जी बीबीसी की वह भी अफ्रीका मूल की सी, तो ये मतलब कि बूटा के बरामद होया एक नाल दी होर सी। इस तरह अक्तूबर 1, 2022 नू भी मुंबई के एयरपोर्ट से 4-5 करोड़ का ड्रग है जिहड़ा बरामद किया गया। इस तो इलावा जे पिछे चले जाओगे सितंबर के 13 करोड़ का एक घाना के मुसाफर तो ड्रग बरामद किया गया। भी मुंबई का मामला है तो गल है कि एयरपोर्ट भी आ गए सुर्खियां दे विच, अगे ते पोर्ट जिहड़े सी ओह प्राइवेट प्लेयरां कोल गए तो उतों ड्रग निकलना स्टार्ट हो गया। हुण एयरपोर्ट चले गए निजी हत्थां च, बंदा उही है जिहदे कोल पोर्ट आ जिहदे कोल एयरपोर्ट आ, हुण ड्रग इथों भी बहुत ज्यादा बरामद होना शुरू हो गया। पता नहीं की बनूगा की नहीं, पर कहानी जिहड़ी आ काफी उलझदी नजर आउंदी आ कि पोर्ट होण एयरपोर्ट होवे जां कह लो कि कौमांतरी सीमा होवे, कौमांतरी तारबंदी जिथे हुई है हद होवे, सारे पास्यों ही ड्रग जिहड़ा डिग रहा यार, मंडी बनी पई है पूरी वड्डी। ते मिंटू जी अज दी खुशनुमा खबर की है जी? हाँ जी, इनिया खबरों तो बाद खुशनुमा खबर बनती है, यही खबरों तो बाद खास तौर पर जिम्मे कह लिए एकदम मिर्ची तो बाद थोड़ा जा गुड़। खैर मामला जी कह लो कि नुशहरा मजा सिंह अमृतसर पठानकोट कौमी मार्ग से पिंड आ गुरदासपुर के लागे बूलेवाल, नुशहरा मजा सिंह के नेड़े बूलेवाल पिंड एक NRI ने पूरा पिंड जो हार बदल के रख दी है। एक बहुत वड्डे अखबार ने उसकी स्टोरी लाई है कि 75 लाख रुपया ला के उन्होंने जेडे सरदार गुरजीत सिंह बाहर गए ने, उन्होंने नॉर्वे के विच ने उह आप मुल्क जिहड़ा वो जरूर देखना चाहते हैं कि फलाना बंदा कित्थे रहिंदा है, तो उन्होंने जेड़ा ये बीड़ा चुकया कि अपना पिंड जेड़ा पूरा नमूने का बनाना है। तो उन्होंने ये पार्क तो लैके खेडा तक के सारे झूले वगैरह बच्चों वास्ते सब कुछ एंटिच कर दिता, इतों तक कि बजुर्गों के बैठने वास्ते उन्होंने अलग जगह बना दी, खूबसूरत बस अड्डे बना दिते, साइन बोर्ड ला दिते, इतों तक कि साफ सफाई वास्ते मुलाजम भी रख दिते हैं। उन्होंने कहा कि तनखाह का फिक्र नहीं करना, 1 तरीक आउंदिया सार ए टर्न टर्न तुहाडे खाते भी हो जानी आ। मतलब कि इहोजिहा पिंड का मोह हुंदा है कि कोई 7 समुद्रां तो पार बैठा भी अपनी नेक कमाई चो कहिंदा कि अपने पिंड की नुहार जरूर बदलनी है। सो इहोजिहे बंदे नूं सलाम करना ते बनता फिर जी बिल्कुल।